चात्रक हर पासे पानी वरस रहा सी। चात्रक
ਬਬੀਹਾ ਦਿਨ ਰਾਤ ਪਾਣੀ ਪਾਣੀ ਕੂਕ ਰਿਹਾ ਸੀ ਮੈਂ ਪੁੱਛਿਆ ਜੇ ਤੈਨੂੰ ਇਸ ਪਾਣੀ ਦੀ ਤ੍ਰਿਖਾ ਹੁੰਦੀ ਪਿਆਸ ਹੁੰਦੀ ਤੇ ਇਸ ਪਾਣੀ ਦੀ ਤਾਂ ਥੋੜ ਕੋਈ ਨਹੀਂ ਹਰ ਪਾਸੇ ਵਗ ਰਿਹਾ ਦੋ ਚੀਜ਼ਾਂ ਮੇਰੇ ਸਾਹਮਣੇ ਸਵਾਲ ਬਣ ਕੇ ਖੜੀਆਂ ਨੇ ਇੱਕ ਇਹ ਕਿ ਤੈਨੂੰ ਜਾਂ ਤੇ ਪਾਣੀ ਦੀ ਪਛਾਣ ਨਹੀਂ ਜਾਂ ਤੈਨੂੰ ਆਪਣੀ ਪਿਆਸ ਦੀ ਪਛਾਣ ਨਹੀਂ ਪਾਣੀ ਤੂੰ ਕਿਹੜਾ ਲੋਚਣਾ ਉਹਦੀ ਪਛਾਣ ਕਰ ਪਿਆਸ ਤੈਨੂੰ ਕਿਸ ਦੀ ਹੈ ਕਿਉਂਕਿ ਪਿਆਸ ਵੀ ਇੱਕ ਤਰ੍ਹਾਂ ਦੀ ਨਹੀਂ ਕਿਹੜੀ ਚੀਜ਼ ਦੀ ਪਿਆਸ ਹੈ ਤ੍ਰਿਖਾ ਹੈ ਤ੍ਰਿਸ਼ਨਾ ਹੈ ਇਹਨਾਂ ਦੋਹਾਂ ਚੀਜ਼ਾਂ ਦੀ ਪਛਾਣ ਦੀ ਲੋੜ ਹੈ ਗੁਰੂ ਨੇ ਬਾਣ ਵਿੱਚ ਉਸ ਚਾਤਰਕ ਤੇ ਸਵਾਲ ਕੀਤਾ ਇਹ ਕਹਿੰਦੇ ਨੇ ਸਲੋਕ ਸਾਡੇ ਸਾਹਮਣੇ ਇੱਕ ਸਾਡੀ ਅਜੋਕੀ ਹੱਡ ਬੀਤੀ ਦੀ ਤਸਵੀਰ ਹੈ ਕਹਿੰਦੇ ਨੇ ਜਲ ਵਿੱਚ ਹੀ ਦਿਨ ਰਾਤ ਫਿਰਨਾ ਤੇਰੀ ਸਾਰੀ ਮੰਜ਼ਿਲ ਹੀ ਜਲ ਵਿੱਚ ਹੈ ਤੇ ਫਿਰ ਜਲ ਕੋਈ ਇਹ ਨਹੀਂ ਕਿ ਸਿਰਫ ਤੇਰੇ ਕੋਲ ਹੀ ਹੈ ਹਰ ਪਾਸੇ ਘਨ ਹਰ ਛਾਇਆ ਸਾਵਣ ਦਾ ਮਹੀਨਾ ਹੈ ਬੱਦਲ ਗਹਿ ਕੇ ਆਏ ਨੇ ਹਰ ਪਾਸੇ ਜਲ ਥਲ ਹੋ ਰਿਹਾ ਹੈ ਕੀ ਕਾਰਨ ਹੈ
ਕੋਈ ਥਾਂ ਖਾਲੀ ਨਹੀਂ ਜਿੱਥੇ ਪਾਣੀ ਨਾ ਹੋਵੇ। चार फेरे पानी है इतने जल वरस दे तिख मरे जल थल चौके बबीहा जल में तेरा वास है जल ही महल फिराए जल की सार ना जाने तू नहीं जानता जिस पानी में तू रहना है कोई पानी है तू कूकन पा तू इसे भी कूक रहा है कि मैनू पानी मिले पानी मिले पानी मिले क्योंकि पानी भी तो तू रह रहा है इनका मतलब जिस थान से तू रह रहा है उतों का तेनू मिलया होया पानी पता ही नहीं गुरबाणी गुरु कहते हैं कोई प्यासा प्यास नाल तड़पदा ही रहे तो सवाल खड़ा होएगा सवाल खड़ा होएगा। गुरु ने हालांकि इस गल नू बड़े सोहे ढंग नाल बयान किया कह लगे पर उस तालाब दे ते प्यासे दे दरमियान विच छोटी जी दीवार होवे पाणी दीवार चार इंच दी है पर दीवार तो दीवार उन्हें उस सरोवर नालों तालाब नालों उन्हें भी छोड़िया होया उनकी प्यास नहीं बुझन दिंदी ਤਿਖਾ ਤਿਹਾਇਆ ਕਿਉਂ ਕਿਉਂ ਨਾ ਹੈ ਜਾਂ ਸਰ ਭੀਤਰ ਪਾਲ ਉਸ ਸਰ ਦੇ ਤਲਾਬ ਦੇ ਅਤੇ ਉਹਦੇ ਦਰਮਿਆਨ ਵਿੱਚ ਪਾਲ ਦੀਵਾਰ ਹੈ ਕਿਵੇਂ ਲੈ ਗੁਰੂ ਨੇ ਬਾਣੀ ਵਿੱਚ ਇੱਕ ਹੋਰ ਥਾਂ 'ਤੇ ਆਖਿਆ ਕਹਿਣ ਲੱਗੇ ਪਾਲ ਸਮੂਹ ਸਰਵਰ ਭਰਾ ਭਰਿਆ ਹੋਇਆ ਤਲਾਬ ਹੋ ਗਿਆ ਪਾਲ ਸਮੂਹਾ ਸਰਵਰ ਭਰਾ ਕੰਢਿਆਂ ਤੱਕ ਭਰਿਆ ਹੋਇਆ ਪਾਣੀ ਦਾ ਜਲ ਦਾ ਤਲਾਬ ਹੋ ਗਿਆ ਤੇ ਉਹ
किनारे ते कोई बैठा होवे ते प्यास ना तड़प रहा होवे पानी पी ना सकदो होवे तां उहदी हालत की आखां। पाल समूह सरोवर भरा पी ना सके कोई नीर। गुरु एक इशारा करते कहते ने मैनू दिसदा है अज दा संसार दुखी हो रहा है तड़प रहा है। रोज नाल से गल नूं फिर दोहरा लिया बैठा गुरु के दरबार विच है तालाब थां थां बन गए श्री गुरु ग्रंथ साहब का प्रकाश है हर थां ते अमृत बाणी सुन रहा है कह रहा है पर तड़प रहा है सुखी कोई नहीं। सोचना पा गया क्यों सुखी नहीं क्योंकि बैठा था किनारे ते बिल्कुल किनारे ते बैठा है गुरु के चरणों में आके बैठता है स्वभाव बन गया इस विच कोई शक नहीं। उस दिन भी लफ्ज कैसा वो एक मनुख ये सोची पै गया भी गुरुद्वारे का की फायदा ये भी कहता है बाणी पढ़ने का की फायदा। पर जिन्ना झगड़ा है वह भी बाणियों का ही है जिन्ना इख्तलाफ है जिन्ना तनाजा है वह भी बाणियों का। की कारण है जे तेरा बाणी नाल इन्ना प्यार है तू बाणी पिछे लड़ रहा है एक दूजे दे खून दा प्यासा मैं इंद करो आ बाणी पढ़ा के छड़नी है झगड़ा तां बाणी दा जे तेरा बाणी नाल इन्ना प्यार है ते फिर पींदा क्यों नहीं कम से कम पीण नाल तैनूं पछाण होएगी कि बाणी अमृत केड़ी क्योंकि पी के पता लगना है ना अंदर जाएगी तो भाई बहुत दिन हुई मैं एक दिन एक लफ्ज कह सन कि सिमल रुख सराय रा दीर्घ अत बुरज ओ जे आवै आस कर जाए मेरा सहकित पंछी आए ते निराश होकर चले गए क्यों क्योंकि फल फिके फुल बक बके। पर उत्थे मैं रुकिया सा एक गल समझो भी फल फिके का फुल पता फुल बक बके का उन्होंने आने नाल पता नहीं लगा उन्हें जरूर चुंग लाई होनी टाणी ते बैठ के थोड़ा पता लग जाना सी कि इनके फल फिके फुल बक बके ने जरूर खादा। जिन्नी देर अंदर नहीं जाता उन्नी देर पता नहीं लगता पछाण नहीं आती कि इन्हों विचों अमृत बाणी कि क्योंकि मनुख किनारे ते तां बैठा है पी नहीं गया। अज का दुखांत संसार का एहो है कि मनुख श्री गुरु ग्रंथ साहिब दियां परिक्रमा कर रहा है श्री गुरु ग्रंथ साहिब दियां बाणियां दे संबंध विच भी झगड़ रहा है पर पी नहीं रहा अंदर नहीं जा रही इसलिए उस बाणी अमृत दा पता नहीं लग रहा तरसी जांदा भिखा मंगदा रोई जांदा कहिंदा शांति नहीं आउंदी समाज विच शांत है भी नहीं। गल बिल्कुल दुरुस्त आज जिन्ना सिख समाज डिस्टर्ब है एकाग्रता तो शांति तो शीतलता तो वेबसाइट खोल के बैठो हर पास झगड़ा ही झगड़ा और अजीब गल है झगड़ा बौतात विच धर्म के नाम ते धर्म जिहड़ा सी ओह सी शांति लई एकाग्रता लई सुख लई सिंह दा मतलब किनारे ते बैठा है पर पी नहीं रहा। गुरु ने बाणी विच आख्या कहन लगे पाल समूह सरोवर भरे पी न सके कोई नहीं
ਪਾਣੀ ਵਸਦੇ ਆ ਜਲ ਥਲ ਵਰਸਦੇ ਆ ਜਦੋਂ ਤਲਾਬ ਭਰੇ ਹੋਣ ਨਦੀਆਂ ਕਿਨਾਰਿਆਂ ਤੱਕ ਭਰ ਕੇ ਵਗ ਰਹੀਆਂ ਹੋਣ ਉਸ ਟਾਈਮ ਤੇ ਵੀ ਕੋਈ ਪਾਣੀ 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 ਕੂਕ ਰਿਹਾ ਹੋਵੇ ਤੇ ਅਜੇ ਤੱਕ ਉਹਦੀ ਪਿਆਸ ਨਾ ਬੁੱਝੇ ਪਿਆਸ ਨਾਲ ਤੜਪ ਰਿਹਾ ਹੋਵੇ ਤੇ ਸਮਝ ਲਓ ਉਹ ਨਿਕਰਮਣ ਹੈ ਆਪਣੇ ਆਪ ਤੇ ਅੰਦਾਜ਼ਾ ਲਗਾਈਏ ਸ੍ਰੀ ਗੁਰੂ ਗ੍ਰੰਥ ਸਾਹਿਬ ਹੁੰਦਿਆਂ ਹੋਇਆਂ ਜੇ ਅਸੀਂ ਏਕਤਾ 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 ਕੂਕਦੇ ਹਾਂ ਅਸੀਂ ਕੌਣ ਹੋਏ ਇਸ ਬਾਣੀ ਕੋਲ ਗੁਰੂ ਕਹਿੰਦੇ ਨੇ ਏਤੇ ਜਲ ਬਰਸਦੇ ਦਿਖ ਮਾਰੇ ਜੇ ਸਾਡੇ ਕੋਲ ਔਗਣ ਨੇ ਗੁਣ ਕੋਈ ਨਹੀਂ ਤਾਂ ਇਹਦਾ ਮਤਲਬ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅੰਮ੍ਰਿਤ ਜਲ ਪੀਤਾ ਹੀ ਨਹੀਂ ਜੇ ਅਸੀਂ ਆਪਣੇ ਪਰਿਵਾਰ ਵਿੱਚ ਨਿਗਾਹ ਮਾਰ ਕੇ ਪਰੇਸ਼ਾਨ ਹਾਂ ਤਾਂ ਇਸਦਾ ਮਤਲਬ ਅਸੀਂ ਅੰਮ੍ਰਿਤ ਵੰਡ ਹੀ ਨਹੀਂ ਸਕੇ ਬਾਬਾ ਕਬੀਰ ਜੀ ਨੇ ਇੱਕ ਲਫ਼ਜ਼ ਕਿਉਂ ਕਹੇ ਗੁਰਦੀਨੀ ਬਸਤ ਕਬੀਰ ਕੋ ਲੇਵੋ ਬਸਤ ਸੰਭਾਲ ਗੁਰੂ ਨੇ ਕਬੀਰ ਨੂੰ ਦਿੱਤੀ ਵਸਤੂ ਤੇ ਆਖਿਆ ਇਹਨੂੰ ਸੰਭਾਲ ਲੈ ਗੁਆ ਨਾ ਲੈ ਤੇ ਕਬੀਰ ਨੇ ਕੀ ਸੰਭਾਲਣ ਦਾ ਅਰਥ ਇਹ ਸਮਝ ਲਿਆ ਵੀ ਮੈਂ ਲੁਕਾ ਲਵਾਂ ਅਸੀਂ ਤੇ ਜਿਹੜੀ ਚੀਜ਼ ਲੁਕਾ ਕੇ ਰੱਖੀ ਉਹਨੂੰ ਕਹਿੰਦੇ ਸੰਭਾਲ ਲਿਆ ਕਬੀਰ ਨੇ ਇਹਦਾ ਅਰਥ ਸਮਝ ਲਿਆ ਇਹਨੂੰ ਸੰਭਾਲਣ ਦਾ ਅਰਥ ਕੀ ਹੈ ਇਹਨੂੰ ਫਜ਼ੂਲ ਗੁਆਈ ਨਾ ਇਹਦਾ ਇਹਦੇ ਨਾਲ ਤੂੰ ਆਪਾਂ ਵੀ ਸਵਾਰ ਲਈ ਇਹਦੇ ਨਾਲ ਗੁਆਂਢੀ ਨੂੰ ਵੀ ਸਵਾਰ ਲਈ ਇਹਦੇ ਨਾਲ ਤੂੰ ਆਪਣੇ ਪਰਿਵਾਰ ਨੂੰ ਵੀ ਸਵਾਰ ਲਈ ਉਹਦਾ ਨਤੀਜਾ ਨਿਕਲਿਆ ਅਗਲੀ ਲਾਈਨ ਵਿੱਚ ਗੁਰੂ ਨੇ ਆਖਿਆ ਗੁਰਦੀਨੀ ਬਸਤ ਕਬੀਰ ਕੋ ਲੇਵੋ ਬਸਤ ਸੰਭਾਲ ਕਬੀਰ ਦਈ ਸੰਸਾਰ ਕੋ ਸੰਭਾਲ ਦਾ ਅਰਥ ਇਹ ਸਮਝ ਗਿਆ ਇਹਦੇ ਨਾਲ ਕੁਝ ਸਵਾਰਨਾ ਹੈ ਜੇ ਅੱਜ ਸਮਾਜ ਨਹੀਂ ਸੁਧਰ ਰਿਹਾ ਤੇ ਇਹਦਾ ਮਤਲਬ ਨਾ ਅਸੀਂ ਵਸਤੂ ਸੰਭਾਲ ਸਕੇ ਨਾ ਵੰਡ ਸਕੇ ਨਾ ਸੰਭਾਲ ਸਕੇ ਨਾ ਵੰਡ ਸਕੇ ਇਹ ਨਹੀਂ ਵਸਤੂ ਵਿੱਚ ਕੋਈ ਕਮੀ ਹੈ ਜਲ ਥਲ ਚਾਹੁੰਦੇ ਸਮਰਸਦਾ 550 ਵਰ੍ਹਾ ਬੀਤ ਗਿਆ ਗੁਰੂ ਨਾਨਕ ਨੇ ਆਉਂਦਿਆਂ ਵਰਸਣਾ ਸ਼ੁਰੂ ਕਰ ਦਿੱਤਾ ਬਲਕਿ ਗੁਰੂ ਰਾਮਦਾਸ ਸਾਹਿਬ ਦੇ ਸੰਬੰਧ ਵਿੱਚ ਤਾਂ ਕੱਲ ਭੱਟ ਨੇ ਕੱਲ ਠੱਕਰ ਹਰਦਾਸ ਤਾਂ ਨੇ ਰਾਮਦਾਸ ਰਾਮਦਾਸ ਗੁਰੂ ਸਰ ਅਭਰ ਵਾਹੇ ਉਹਨੇ ਆਖਿਆ ਜਿਹੜਾ ਹਰੀਦਾਸ ਦਾ ਪੁੱਤਰ ਕੱਲ ਠਾਕਰ ਕੱਲ ਕਹਿੰਦਾ ਕੱਲ ਭੱਟ ਕਹਿੰਦਾ ਉਹ ਠਾਕਰ ਪ੍ਰਭੂ ਜਿਹੜਾ ਰਾਮਦਾਸ ਹਰੀਦਾਸ ਦਾ ਪੁੱਤਰ ਹੈ ਉਹਨੇ ਤਾਂ ਆਭਾਰ ਨਾ ਭਰੇ ਜਾਣ ਵਾਲੇ ਤਾਲਾਬ ਜਿਹੜੇ ਨੇ ਸਰ ਜਿਹੜੇ ਨੇ ਉਹ ਵੀ ਭਰ ਦਿੱਤੇ ਨੇ ਜਿਹਨਾਂ ਦੀਆਂ ਝੋਲ ਖਾਲੀ ਸਨ ਜਿਹੜੇ ਆਪਣੇ ਜੀਵਨ ਤੋਂ ਮਯੂਸ ਹੋ ਗਏ ਸਨ ਇੱਕ ਗੱਲ ਕਰਿਓ ਸਭ ਤੋਂ ਜ਼ਿਆਦਾ ਸਾਧਨ ਮਨੁੱਖ ਕੋਲ ਨੇ ਤੇ ਮਨੁੱਖ ਹੀ ਮਯੂਸ ਹੋ ਰਿਹਾ ਹੈ ਸਭ ਤੋਂ ਜ਼ਿਆਦਾ ਸਾਧਨ ਨੇ ਮਨੁੱਖ ਕੋਲ ਕਿਸੇ ਪਸ਼ੂ ਕੋਲ ਨਹੀਂ ਕਿਸੇ ਪੰਛੀ ਕੋਲ ਨਹੀਂ ਜਿਹੜੀ ਚੀਜ਼ ਮਿਲ ਜਾਏ ਉਸੇ ਖਾ ਰਿਹਾ ਬਲਕਿ ਕਈ ਪੰਛੀ ਪਸ਼ੂ ਤਾਂ ਜਾਨਵਰ ਤਾਂ ਐਸੇ ਨੇ ਜਿਹਨਾਂ ਚੀਜ਼ਾਂ ਤੋਂ ਸਾਨੂੰ ਨਫ਼ਰਤ ਹੈ ਉਹ ਉਹਦੇ ਵਿੱਚ ਜਿਉਂਦੇ ਨੇ ਸੂਰ ਕੀ ਹੈ ਚਿੱਕੜ ਵਿੱਚ ਰਹਿੰਦਾ ਸਾਨੂੰ ਚਿੱਕੜ ਤੋਂ ਨਫ਼ਰਤ ਹੈ ਵਿਸ਼ਤਾ ਖਾਂਦਾ ਹੈ ਅਸੀਂ ਵਿਸ਼ਤਾ ਦੇਖ ਨਹੀਂ ਸਕਦੇ ਨਫ਼ਰਤ ਹੈ
ਪਰ ਕੀ ਉਹ ਉਹਦੇ ਵਿੱਚ ਜੀਵਨ ਤੋਂ ਅੱਕ ਗਿਆ? ਉਹ ਕਹਿੰਦਾ ਨਹੀਂ, ਜੀਵਨ ਤਾਂ ਮਿਲਿਆ, ਜੀਵਨ ਤਾਂ ਮਿਲਿਆ, ਠੀਕ ਹੈ, ਉਹਦੇ ਵਿੱਚ ਜੀਵਨ। ਮਨੁੱਖ ਕੋਲ ਇੰਨੇ ਸਾਧਨ ਨੇ ਜੀਵਨ ਦੇ, ਘਰ ਬਾਰ ਹੈ, ਸੋਨੇ ਮਹਿਲ ਨੇ, 36 ਪ੍ਰਕਾਰ ਦੇ ਭੋਜਨ ਨੇ ਖਾਣ ਲਈ, ਪਹਿਨਣ ਲਈ ਤਰ੍ਹਾਂ ਤਰ੍ਹਾਂ ਦੇ ਵਸਤਰ ਨੇ, ਜੀਵਨ ਦੇ ਇੰਨੇ ਸਾਧਨ ਨੇ। ਪਰ ਕਦੀ ਵੇਖਿਆ ਜੇ ਕਿਸੇ ਸੂਰ ਨੇ ਸੂਸਾਈਡ ਕੀਤੀ ਹੋਵੇ? ਵੇਖਿਆ ਜੇ ਕਿਸੇ ਪੰਛੀ ਨੇ ਮਰ ਜਾਣਾ, ਇਹ ਕਦਰ ਦਾ ਗੱਲ ਹੈ, ਉਹ ਤਾਂ ਜੋ ਜਨਮੇ ਤੇ ਸਰ ਪਰ ਮਰਨਾ ਚਲਾ ਜਾ, ਮਰਦਾ ਹਰ ਕੋਈ ਹੈ। ਪਰ ਜਾਣ ਕੇ ਦੁਖੀ ਹੋ ਕੇ ਜੀਵਨ ਤੋਂ ਮਰਨਾ ਇੱਕ ਵੱਖਰਾ ਵਿਸ਼ਾ ਹੈ ਕਿ ਜਿਹੜੇ ਜੀਵ ਜਿਹੜੇ ਨੇ ਅਜਿਹੇ ਨੇ ਜਿਨ੍ਹਾਂ ਦੇ ਜੀਵਨ ਨੂੰ ਅਸੀਂ ਆਪ ਬਹੁਤ ਮਾੜਾ ਸਰਪ ਹੈ, ਅੰਦਰ ਜ਼ਹਿਰ ਹੈ, ਆਪਣੀ ਜ਼ਹਿਰ ਨਾਲ ਆਪੇ ਦੁਖੀ ਰਹਿੰਦਾ। ਪਰ ਕਦੀ ਵੇਖਿਆ ਜੇ ਕਿਸੇ ਸਰਪ ਨੇ ਵੀ ਸੁਸਾਈਡ ਕੀਤੀ ਹੋਵੇ ਵੀ ਮੈਂ ਨਹੀਂ ਜਿਉਣਾ ਅੱਜ ਜੀਵਨ? ਮਨੁੱਖ ਕੋਲ ਇੰਨੇ ਸਾਧਨ ਨੇ, ਇੰਨਾ ਗਿਆਨ ਵੀ ਹੈ, ਕਈ ਸਾਧਨ ਪੈਦਾ ਵੀ ਕਰ ਸਕਦਾ, ਉਹਨਾਂ ਸਾਧਨਾਂ ਨੂੰ ਕਿਵੇਂ ਵਰਤਣਾ ਹੈ ਉਹ ਵੀ ਇਹਨੂੰ ਪਤਾ ਹੈ। ਇਹਨਾਂ ਸਭ ਕੁਝ ਹੋਣ ਦੇ ਬਾਵਜੂਦ ਇਹ ਜੀਵਨ ਤੋਂ ਅੱਕ ਜਾਂਦਾ? ਉਹ ਨਹੀਂ ਅੱਕਦੇ, ਇਹ ਅੱਕ ਜਾਂਦਾ, ਇਹ ਸੁਸਾਈਡ ਕਰਦਾ। ਜਿੰਨੇ ਸੁਸਾਈਡ ਦੇ ਸੰਸਾਰ ਅੰਦਰ ਤਾਰੇ ਹੁੰਦੇ ਨੇ ਸਭ ਮਨੁੱਖਾਂ ਵਿੱਚ ਹੁੰਦੇ ਨੇ, ਕਿਸੇ ਪੰਛੀਆਂ ਵਿੱਚ ਨਹੀਂ ਹੁੰਦੇ, ਕਿਸੇ ਜਾਨਵਰਾਂ ਵਿੱਚ ਨਹੀਂ ਹੁੰਦੇ। ਕਿਉਂ? ਉਹਦਾ ਕਾਰਨ ਕੀ ਹੈ ਕਿ ਮਨੁੱਖ ਨੂੰ ਜੀਵਨ ਮਿਲਿਆ, ਜਿਉਣਾ ਚਾਹੁੰਦਾ ਹੈ, ਪਰ ਜਿਉਣਾ ਆ ਨਹੀਂ ਰਿਹਾ। ਜਿਹਨੂੰ ਨਾ ਆਉਂਦਾ ਹੋਵੇ, ਹੁਕਮ ਵਿੱਚ ਨਾ ਆਉਂਦਾ ਹੋਵੇ, ਉਹ ਆਦਮੀ ਅੱਕ ਜਾਂਦਾ। ਉਹ ਸੁੱਖਾਂ ਵਿੱਚ ਸੰਤੁਸ਼ਟ ਨਹੀਂ ਹੁੰਦਾ, ਸੁੱਖ ਹੁੰਦੇ ਨੇ ਪਰ ਸੁੱਖਾਂ ਵਿੱਚ ਸੰਤੁਸ਼ਟ ਨਹੀਂ ਹੁੰਦਾ। ਉਹ ਭੁੱਖ ਨਾ ਉਤਰਨੀ ਜਿਹੜੀ ਹੈ ਨਾ, ਉਹ ਮਨੁੱਖ ਨੂੰ ਮਜਬੂਰ ਕਰਦੀ ਹੈ ਕਿ ਕਿਸ ਇਸ ਨਾਲ ਉਹ ਸੁਸਟ ਕਰ ਲਓ। ਚਾਹਤ ਵੱਧਦੀ ਜਾਂਦੀ, ਉਹ ਪੂਰੀ ਨਹੀਂ ਹੁੰਦੀ। ਤੇ ਗੁਰੂ ਨੂੰ ਵੀ ਇਹ ਗੱਲ ਬਾਣੀ ਵਿੱਚ ਆਖਣੀ ਪਈ, ਜਿਸਨੇ ਘਰ ਕੁਝ ਨਾ ਹੋਵੇ ਉਹ ਤਾਂ ਭਲਾ ਭੁੱਖਾ ਹੋਵੇ, ਜਿਹਦੇ ਘਰ ਸਭ ਕੁਝ ਹੋਵੇ ਉਹ ਵੀ ਭੁੱਖਾ ਹੋਵੇ। ਹੁਣ ਤੁਸੀਂ ਦੇਖਿਓ, ਮਨੁੱਖ ਕੋਲੋਂ ਭੁੱਖ ਜ਼ਿਆਦਾ ਕਿ ਕਿਸੇ ਪੰਛੀ ਕੋਲ ਜ਼ਿਆਦਾ ਹੈ? ਮਨੁੱਖ ਕੋਲੋਂ ਭੁੱਖ ਜ਼ਿਆਦਾ ਕਿ ਕਿਸੇ ਜਾਨਵਰ ਕੋਲ ਜ਼ਿਆਦਾ ਹੈ? ਉਹਦੇ ਕੋਲ ਤਾਂ ਰਹਿਣ ਲਈ ਮਕਾਨ ਕੋਈ ਪੱਕਾ ਪਤਾ ਨਹੀਂ, ਉਹਨੂੰ ਕੱਲ੍ਹ ਦਾ ਖਾਣਾ ਕਿੱਥੋਂ ਮਿਲਣਾ, ਕਿਵੇਂ ਮਿਲਣਾ, ਕੱਲ ਦੇ ਦੋ ਦਾਣੇ ਚੁਗਣੇ, ਚੋਗ ਚੁਗਣੀ, ਕਿੱਥੋਂ ਚੁਗਣੀ ਹੈ, ਚੋਗ ਵੀ ਮੌਤ ਬਣ ਜਾਣੀ ਹੈ, ਜਾਲ ਬਣ ਜਾਣੀ ਹੈ, ਕੀ ਬਣ, ਕੋਈ ਪਤਾ ਨਹੀਂ। ਪਰ ਉਹ ਚੋਗੇ ਦੇ ਚਾਰ ਦਾਣੇ ਚੁਣ ਕੇ ਸੰਤੁਸ਼ਟ ਹੈ, ਇਸੇ ਲਈ ਉਹ ਸੁਸਾਇਟੀ ਕਰਨਾ। ਪਰ ਮਨੁੱਖ ਨੂੰ ਇੰਨੇ ਸਾਧਨ ਹੋਣ ਦੇ ਬਾਵਜੂਦ ਇਹਨੇ ਇੰਨਾ ਸਮਾਨ ਇਕੱਠਾ ਕਰ ਲਿਆ, ਇਹਦੇ ਕੋਲ ਸੁੱਖਾਂ ਦੇ ਸਾਧਨ ਵੀ ਨੇ, ਫਿਰ ਵੀ ਸੁੱਖ ਨਹੀਂ ਪਾ ਰਿਹਾ। ਭਾਗਹੀਣ ਦੀ ਨਿਸ਼ਾਨੀ, ਕਈਆਂ ਕੋਲ ਸੁੱਖ ਨਾ ਹੋਣ ਤੇ ਉਹ ਸੁੱਖ ਨਾ ਪਾ ਸਕਣ ਵੱਖਰੀ ਗੱਲ ਹੈ। ਜਿਹਦੇ ਕੋਲ ਸਾਰੇ ਸੁੱਖ ਹੋਣ ਤੇ ਫਿਰ ਉਹ ਸੁਖੀ ਨਾ ਆਪਣੇ ਆਪ ਨੂੰ ਮਹਿਸੂਸ ਕਰੇ, ਸੁੱਖ ਨਾ ਪਾ ਸਕੇ, ਉਹਨੂੰ ਭਾਗਹੀਣ ਕਹਿੰਦੇ ਨੇ। ਗੁਰਬਾਣੀ ਗੁਰੂ ਕਹਿੰਦੇ, ਘਰ ਹੁੰਦੇ ਰਤਨ ਪਦਾਰਥ ਭੁੱਖੇ, ਘਰ ਹੁੰਦੇ ਰਤਨ ਪਦਾਰਥ ਭੁੱਖੇ ਭਾਗਹੀਣ। ਉਹ ਭਾਗਹੀਣ ਕਿਉਂ? ਕਿਉਂਕਿ ਦੇਣ ਵਾਲੇ ਨੂੰ ਦੂਰ ਸਮਝ ਬੈਠੇ ਨੇ, ਹਰ ਦੂਰੇ ਭੁਲੇਖਾ ਭਰਮ ਉਹਨਾਂ ਨੂੰ ਇਹ ਪੈ ਗਿਆ ਵੀ ਮੈਨੂੰ ਦੇਣ ਵਾਲਾ ਕੋਈ ਨਹੀਂ, ਜੇ ਮੇਰੇ ਮੁੱਖ ਗਏ ਬਣਾ ਗਿਆ ਹਰ ਦੂਰੇ।
ਤੇ ਗੁਰੂ ਹਰ ਕੇ ਬਾਰ ਬਾਰ ਇਸ ਭੁੱਖ ਨੂੰ ਮਿਟਾਉਣ ਲਈ ਇਹ ਗੱਲ ਆਖ ਰਿਹਾ ਹੈ। ਮਾਨੁੱਖ ਕੀ ਟੇਕ ਮਿੱਠੀ ਸਮਝਾਂ ਦੇਵਨ ਕੋ ਇੱਕੇ ਭਗਵਾਨ ਜਿਸਕੇ ਦੀਏ ਰਹੇ ਗਾਏ ਬਹੁਤ ਨਤਿਸ਼ਨਾ ਲਾਗੇ ਆਏ ਮਾਰੇ ਰੱਖੇ ਇੱਕੋ ਆਪ ਮਾਨਿਕ ਕੇ ਕਿਛ ਨਹੀਂ ਆਪ ਸੰਤੁਸ਼ਟ। ਇਸ ਹਰ ਗੱਲ ਦੀ ਸੰਤੁਸ਼ਟਤਾ ਵਿੱਚੋਂ ਜੀਵਨ ਮਿਲਦਾ ਹੈ ਕਿਉਂਕਿ ਮਨੁੱਖ ਬੇਫਿਕਰ ਹੋ ਜਾਂਦਾ ਹੈ। ਨਿਸ਼ਚਿੰਤ ਹੋ ਜਾਣਾ ਹੀ ਜੀਵਨ ਹੈ। ਮਨੁੱਖ ਨਿਸ਼ਚਿੰਤ ਨਹੀਂ ਹੋ ਰਿਹਾ। ਇੱਕ ਚਿੰਤਾ ਖਤਮ ਹੁੰਦੀ ਹੈ ਦੂਜੀ ਖੜੀ ਹੋ ਜਾਂਦੀ ਹੈ। ਨਿਸ਼ਚਿੰਤ ਨਹੀਂ ਹੋ ਰਿਹਾ ਕਿਉਂ? ਕਿਉਂਕਿ ਮਨੁੱਖ ਸੁੱਖਾਂ ਵਿੱਚ ਵੀ ਸੁਖੀ ਨਹੀਂ। ਸੁੱਖ ਹੈ ਪਰ ਸੁੱਖਾਂ ਵਿੱਚ ਸੁਖੀ ਨਹੀਂ। ਗੁਰੂ ਨੇ ਕਿਉਂ ਗੱਲ ਆਖੀ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨਣਾ। ਜਿਹੜਾ ਸੁੱਖਾਂ ਵਿੱਚ ਸੁਖੀ ਤਾਂ ਕਿਤੇ ਰਹਿ ਗਿਆ, ਦੁੱਖਾਂ ਵਿੱਚ ਵੀ ਸੁਖੀ ਹੋਵੇ ਮਸਲਾ ਤਾਂ ਇਹ ਹੈ। ਕੋਈ ਏਸੀ ਕਮਰਿਆਂ ਵਿੱਚ ਤਾਂ ਠੰਡਕ ਸੀਤਲ ਤਾਂ ਮਾਣੇ, ਕੋਈ ਤੱਤੀਆਂ ਲੋਹਾਂ ਤੇ ਵੀ ਸੀਤਲ ਹੋਵੇ, ਦੋਵਾਂ ਵਿੱਚ ਫਰਕ ਹੈ। ਉਸ ਸੁੱਤਲਤਾ ਅੰਦਰ ਹੈ ਜਿਹੜੀ ਪੀਤੀਆਂ ਜਾਂਦੀ ਹੈ। ਮਨੁੱਖ ਪੀ ਨਹੀਂ ਰਿਹਾ, ਉਸ ਸੀਤਲਤਾ ਨੂੰ ਪੀ ਨਹੀਂ ਰਿਹਾ। ਜੇ ਮਨੁੱਖ ਚਾਹੇ ਨਾ ਵੀ ਖਾ ਕੇ ਮੈਂ ਰੱਜ ਜਾਵਾਂਗਾ ਤੇ ਬਿਲਕੁਲ ਨਹੀਂ, ਭੁੱਖਾ ਵੀ ਰੱਜ ਜਾਏ ਉਹ ਹੈ ਸੰਤੋਖ। ਉਹ ਸਿਧਾਨਾ ਧਰਮ ਹੈ। ਸਤਿਗੁਰੂ ਨੇ ਬਾਰ ਬਾਰ ਸੰਤੋਖ ਦੀ ਗੱਲ ਕਿਉਂ ਕੀਤੀ ਕਿ ਸੰਤੋਖ ਥਾਪ ਰੱਖਿਆ ਪਾਉ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜੁਨ ਸੂਤ, ਮਾਤਾ ਮਤ ਪਿਤਾ ਸੰਤੋਖ। ਕਿਉਂਕਿ ਸੰਤੋਖ ਵਿੱਚ ਮਨੁੱਖ ਸੰਤੁਸ਼ਟ ਹੁੰਦਾ ਹੈ ਤੇ ਸੰਤੁਸ਼ਟਤਾ ਜਿਹੜੀ ਹੈ ਉਹ ਮਨੁੱਖ ਨੂੰ ਕਦੀ ਇਸ ਟਿਕਾਣੇ ਨਹੀਂ ਲਿਜਾਂਦੀ ਜਿੱਥੇ ਜਾ ਕੇ ਮਨੁੱਖ ਆ ਕੇ ਸੂਸਾਈਡ ਕਰ ਲਵੇ। ਸੰਤੁਸ਼ਟ ਹੈ, ਸੂਸਾਈਡ ਉਦੋਂ ਕਰਨਾ ਹੈ ਜਦੋਂ ਸੰਤੁਸ਼ਟ ਨਾ ਹੋਵੇ, ਉਹਦੀ ਭੁੱਖ ਮਿਟੇ ਨਾ, ਚੀਜ਼ ਹੋਵੇ ਪਰ ਭੁੱਖ ਨਾ ਮਿਟੇ। ਗੁਰੂ ਨੇ ਵੀ ਬਾਰ ਬਾਰ ਇਹੋ ਗੱਲ ਆਖੀ, ਕਹਿਣ ਲੱਗੇ ਉਹ ਤਾਂ ਹੋ ਰਿਹਾ ਕਿਉਂਕਿ ਹਰ ਦੂਰ ਹੈ, ਰੱਬ ਤੋਂ ਦੂਰ ਹੈ, ਮਾਲਕ ਤੂੰ। ਉਹਨੂੰ ਸੰਤੁਸ਼ਟਤਾ ਇਸ ਲਈ ਨਹੀਂ ਕਿਉਂਕਿ ਉਹ ਸਮਝਦਾ ਮੇਰਾ ਸਾਥੀ ਕੋਈ ਨਹੀਂ, ਪਤਾ ਨਹੀਂ ਮੈਨੂੰ ਔਖੇ ਵੇਲੇ ਕੋਈ ਪਕੜਦਾ ਕਿ ਨਹੀਂ ਪਕੜਦਾ। ਤੇ ਗੁਰੂ ਨੇ ਇਹੋ ਗੱਲ ਬਾਣੀ ਵਿੱਚ ਆਖੀ, ਕਹਿਣ ਲੱਗੇ ਕਬੀਰ ਅੰਬਰ ਘਰ ਹਰ ਛਾਇਆ, ਆਕਾਸ਼ ਤੇ ਬੜੇ ਗੂੜੇ ਬੱਦਲ ਛਾ ਗਏ, ਬਰਖ ਭਰੇ ਸਰ ਤਾਲ। ਉਹ ਇੰਨੇ ਬੱਦਲ ਜਿਹੜੇ ਸਨ ਵਰਸੇ ਕਿ ਜਿੰਨੇ ਤਲਾਬ ਤੇ ਨਦੀਆਂ ਸਨ ਸਾਰੇ ਭਰ ਗਏ, ਬਰਖ ਭਰੇ ਸਰ ਤਾਲ। ਪਰ ਕਹਿਣ ਲੱਗੇ ਚਾਤ੍ਰਿਕ ਜੀ ਉਹ ਤਰਸਤ ਰਹੇ, ਜਿਹੜਾ ਚਾਤ੍ਰਿਕ ਵਾਂਗੂ ਅਜੇ ਵੀ ਪ੍ਰਿਓ ਪ੍ਰਿਓ ਪਾਣੀ ਪਾਣੀ ਪਿਆਸ ਪਿਆਸ ਹੀ ਕਰਦਾ ਰਹੇ। ਕਹਿਣ ਲੱਗੇ ਮੈਂ ਉਹਦੀ ਕੀ ਗੱਲ ਕਰਾਂ, ਉਹ ਤੇ ਕਦੀ ਰਾਜੀ ਨਹੀਂ ਸਕਦਾ। ਚਾਤ੍ਰਿਕ ਜੀ ਤਰਸਤ ਰਹੇ ਤਿਨਕੋ ਕੌਣ ਹਵਾਰ। ਕਹਿਣ ਲੱਗੇ ਉਹਦੀ ਹਾਲਤ ਦਾ ਕੀ ਬਿਆਨ ਕਰਾਂ, ਉਹਦੀ ਹਾਲਤ ਤਾਂ ਇਉਂ ਹੈ। ਅਗਲੀ ਲਾਈਨ ਵਿੱਚ ਅਗਲੇ ਸਲੋਕ ਵਿੱਚ ਬਾਬਾ ਕਬੀਰ ਕਹਿਣ ਲੱਗੇ ਉਹਦੀ ਹਾਲਤ ਕੀ ਹੈ। ਵਿਛੜੀ ਹੋਈ ਚੱਕਵੇ ਨਾਲੋਂ ਵਿਛੜੀ ਹੋਈ ਚੱਕਵੀ ਦੀ ਹਾਲਤ ਸੁਖ ਹੁੰਦੇ ਆ ਪਰ ਸੁਖ ਨਹੀਂ, ਉਹ ਹਾਲਤ ਹੈ। ਪਰ ਉਹਦੀ ਹਾਲਤ ਜਿਹੜੀ ਹੈ ਉਹ ਤਾਂ ਇੱਕ ਰਾਤ ਦੀ ਹੈ ਨਾ, ਅੰਧੇਰੇ ਦੀ ਹੈ ਨਾ। ਜਿਹੜੇ ਅੰਧੇਰੇ ਵਿੱਚ ਵਿਛੜ ਜਾਣ ਉਹਨਾਂ ਨੂੰ ਜ਼ਿਆਦਾ ਉਲੰਭਾ ਨਹੀਂ ਦਿੱਤਾ ਜਾ ਸਕਦਾ ਜਿਹੜੇ ਦਿਨ ਦੇ ਚਾਨਣ ਵਿੱਚ ਵੀ ਵਿਛੜ ਜਾਣ, ਉਹਨਾਂ ਨੂੰ ਕੀ ਆਖਾਂ। ਬਾਬਾ ਕਬੀਰ ਜੀ ਨੇ ਬੜੀ ਖੂਬਸੂਰਤ ਗੱਲ ਆਖੀ, ਕਹਿਣ ਲੱਗੇ ਕਬੀਰ ਚਕਈ ਜਿਉ ਨਿਸ ਵਿਛੜੈ,
ਨਿਸ ਵਿਛੜੇ ਰਾਤ ਨੂੰ ਵਿਛੜੇਗੀ ਅੰਧੇਰੇ ਵਿੱਚ ਵਿਛੜੀ ਅਣਤ ਭੁਲੇਖੇ ਵਿੱਚ ਕਿਉਂਕਿ ਅੰਧੇਰੇ ਭੁਲੇਖੇ ਨੂੰ ਹੀ ਅੰਧੇਰਾ ਕਹਿੰਦੇ ਨੇ ਕਈ ਵਾਰੀ ਭੁਲੇਖਾ ਹੀ ਪੈ ਜਾਂਦਾ ਹੈ ਆਪਣੇ ਆਪ ਨੂੰ ਆਪਣੇ ਸਾਥੀ ਨੂੰ ਪਛਾਣ ਹੀ ਨਾ ਸਕਣਾ ਉਹਨੂੰ ਕਹਿੰਦੇ ਨੇ ਅੰਧੇਰਾ ਅੰਧੇਰਾ ਕੋਈ ਇਹ ਨਹੀਂ ਜਿਹੜਾ ਸੰਸਾਰ ਵਿੱਚ ਪਸਰਦਾ ਰਾਤ ਨੂੰ ਪਸਰਦਾ ਅੰਦਰ ਅੰਤਰ ਆਤਮੇ ਵੀ ਅੰਧੇਰਾ ਆ ਗਿਆ ਅੰਤਾ ਦਾ ਭੁਲੇਖੇ ਦਾ ਵੀ ਇੱਕ ਅੰਧੇਰਾ ਹੈ ਬਾਬਾ ਕਬੀਰ ਕਹਿੰਦੇ ਨੇ ਚਕਈ ਜਿਉਂ ਨਿਸ ਵਿਛੜੇ ਉਹ ਤਾਂ ਰਾਤ ਨੂੰ ਵਿਛੜੀ ਅੰਧੇਰੇ ਵਿੱਚ ਵਿਛੜੀ ਭੁਲੇਖੇ ਵਿੱਚ ਵਿਛੜੀ ਤੇ ਭੁਲੇਖਾ ਵੀ ਕੀ ਸੀ ਦਰਿਆ ਦੇ ਇੱਕ ਕੰਢੇ ਚੱਕਵੀ ਬੈਠੀ ਸੀ ਦੂਜੇ ਕੰਢੇ ਚੱਕਵਾ ਬੈਠਾ ਸੀ ਉਹ ਉਹਨੂੰ ਆਵਾਜ਼ਾਂ ਦੇ ਰਿਹਾ ਸੀ ਉਹਨੂੰ ਆਵਾਜ਼ਾਂ ਦੇ ਪਿਆਰ ਸੀ ਸੰਬੰਧ ਸੀ ਪਰ ਪਛਾਣ ਕੋਈ ਨਹੀਂ ਸੀ ਉਹ ਉਧਰੋਂ ਉੱਡ ਪਿਆ ਉਹਨੂੰ ਮਿਲਣ ਲਈ ਉਹ ਉਧਰੋਂ ਉੱਡ ਪਈ ਉਹਨੂੰ ਮਿਲਣ ਲਈ ਉਹ ਦੂਜੇ ਕਿਨਾਰੇ ਪਹੁੰਚ ਗਏ ਉਹ ਦੂਜੇ ਕਿਨਾਰੇ ਪਹੁੰਚ ਗਏ ਉਸੇ ਤਰ੍ਹਾਂ ਫਿਰ ਬੋਲਣਾ ਸ਼ੁਰੂ ਕਰ ਵਿਛੋੜਾ ਦਾ ਵਿਛੋੜਾ ਹੀ ਰਹਿ ਗਿਆ ਪਰ ਜਿੰਨੀ ਦੇਰ ਦਿਨ ਨਾ ਚੜੇ ਉਹਨੂੰ ਪਤਾ ਹੀ ਨਹੀਂ ਲੱਗਣਾ ਮੈਂ ਕਿਹਨੂੰ ਮਿਲਣਾ ਹੈ ਪਛਾਣ ਹੀ ਨਹੀਂ ਹੋਣੀ ਬਾਬਾ ਕਬੀਰ ਕਹਿਣ ਲੱਗੇ ਚਕਈ ਜਿਉ ਨਿਸ ਵਿਛੜੇ ਆਏ ਮਿਲੇ ਪ੍ਰਭਾਤ ਦਿਨ ਚੜਿਆ ਮਿਲ ਜਾਏਗੀ ਜਦੋਂ ਭੁਲੇਖਾ ਦੂਰ ਹੋਵੇਗਾ ਜਦੋਂ ਚਾਨਣ ਹੋਵੇਗਾ ਜਦੋਂ ਰੋਸ਼ਨੀ ਹੋਵੇਗੀ ਜਦੋਂ ਅਗਿਆਨਤਾ ਖਤਮ ਹੋਏਗੀ ਜਦੋਂ ਗਿਆਨ ਹੋਏਗਾ ਪਛਾਣ ਹੋਏਗੀ ਮਿਲ ਪਏਗੀ ਉਡੀਕ ਤਾਂ ਕਰਨੀ ਪਏਗੀ ਪਰ ਕਹਿਣ ਲੱਗੇ ਜਿਹੜੇ ਰੱਬ ਨੂੰ ਹੀ ਦੂਰ ਸਮਝ ਬੈਠੇ ਨੇ ਉਹਨਾਂ ਵਾਸਤੇ ਤਾਂ ਰਾਤ ਕਦੀ ਖਤਮ ਹੀ ਨਹੀਂ ਹੋਣੀ ਅਗਿਆਨਤਾ ਦੀ ਰਾਤ ਕਦੀ ਖਤਮ ਹੀ ਨਹੀਂ ਹੋਣੀ ਬਾਬਾ ਕਬੀਰ ਆਖਣ ਲੱਗੇ ਚੱਕੀ ਜਿਉਂ ਨਿਸ ਵਿਛੜੇ ਨਾ ਦਿਨ ਮਿਲੇ
गुरु बदल है जेड़ा बाणी दी सिद्धांत दी अमृत दी वर्खा कर रहा है, पर पी न सके कोई नीर, साडा दुखांत ही भागहीन हो के कौम गुरु नालों टुट के इस अमृत तो वांझी रह रही दिन रात प्यास नाल तड़प रही है। ये नहीं तड़प कोई नहीं, दुखी है पर ये नहीं सोचती जिवें गुरु ने बाणी विच आख्या है, चात्रक तू ना जाने क्या तुद विच त्रिखा है, कित पीते त्रिख जाए दूजे पाए भरमिया अमृत जल पल्ले न पाए। आ दुख है, असी दूजे पाए भरमे हुए हाँ ते अमृत जल जिहड़ा गुरु सिद्धांत है श्री गुरु ग्रंथ साहिब की बाणी का अमृत जल है उन पी नहीं रहे, अंदर नहीं जान देते, पी ना सके कोई नीर। गुरु बख्शिश करे सानू अमृत जल बाणी का पीना आ जाए ताकि त्रिखा प्यास तड़प बुझे ते मन नू टिकाओ शांति एकाग्रता मिले। इन्हां शब्दां नाल फिमा देता चेता फतेह बुलाओ वाहिगुरु जी का खालसा वाहिगुरु जी की फतेह।